أعوذ بالله من الشيطان الرجيم. بسم الله الرحمن الرحيم. برادران طریقت بندہ یہ ناچیز خادم آستانہ علی اچور شریف درجہ بدرجہ تمام بزرگوں عزیزہ عزیزوں جہاں جہاں تک میری آواز جاتی ہے جہاں جہاں تک وہاں وہاں تک سب کی خدمت میں سلام عرض کرتا ہوں. السلام علیکم ورحمت اللہ وبرکاتہ. دوستان محترم, لاج رکھتا ہے گناہگاروں کی وہ لجپال, لاج رکھتا ہے گناہگاروں کی وہ لجپال, دیر ہو بھی جائے دیتا ہے مصیبت ٹال. آتے ہیں غیب سے, آتے ہیں غیب سے یہ مضمین خیال میں پنجرے خانہ وائس روز سے. آئے رب میرے دماغی پوندا میں تانوں دے چھوڑنا. آ یہ کوئی بڑی گل ہے نہیں. آ درے تابا پر نظر رکھتے ہیں, آ پوری دنیا کی خبر رکھتے ہیں. ماشاء اللہ ماشاء اللہ ماشاء اللہ, با حکم علائی با حکم علائی, آ مرد کامل مرد درویش صاحب زباں پیر پنجر سرکار کی پیشن گوئیا. آ عبداللہ شاہ غازی 92 ہجری میں یہاں تشریف لائے, ان کا مقصد غزوہ ہند میں شرکت کرنا ہے. اور ماشاء اللہ یہ فوت ہو گئے تک کراچی وچ ہے, انہوں نے سپرد خاک کر دیتا گیا. یہ 31/12/2016 آئے نال تو سلیٹ بھی بھیج دینا, اے نال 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 بھیج دینا. یہ وڈی گل ہے, وڈی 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 جڑی گل تمہوں آخنا پیا, یہ نکی گل نہیں گی, یہ وڈی گل ہے. اے ماشاء اللہ اے ہوں جڑی گل تمہوں اور دے رہے ہیں, یہ 3 مئی 1993 روزنامہ نوائے وقت اسلام آباد راول پنڈی. ہاں پاکستان کی عدلیہ تاریخ ساز فیصلے کرے گی. ہاں لگتا ہے جی پاکستان کی عدلیہ تاریخ ساز فیصلے کرے گی. صدر اسحاق اندہ صدر نہیں بن سکیں گے, نواز شریف ناکوں چنے چپوائیں گے اور یہ تھانی چپوان دین. ہاں 18ویں ترمیم کا بوریا بسترا گول کر دیا جائے گا. ہاں اندہ اسمبلی نہیں ٹوٹے گی, ماشاء اللہ گول بھی ہو گیا اسمبلی بھی نہیں ٹوٹی, ٹوٹی تو مڑ کے پھر سپریم کورٹ کن دیتی. اندہ 6 ماہ ملکی سلامتی کے لیے بے حد خطرناک ہیں. دہلی پر اسلام کا پرچم آ لہرائے گا. رواں سال بھارت کے لیے باری ہوگا, پیر پنجر کی تازہ پیشن گوئیاں. اے 3 مئی آ 1993 آ پاکستان کی عدلیہ تاریخ ساز فیصلے کرے گی. شاہ خان اندا صدر نہیں بن سکیں گے, نواز شریف ناکوں چنے چبوائیں گے. ہاں 18ویں ترمیم کا بوریا بسترا گول کر دیا جائے گا. اندا اسمبلی نہیں ٹوٹے گی, نہیں نہیں. اے خان صاحب ہر تروڑی تو اہم تھی موزے کن پین موزے موزے کن پین جڑی گل آخنا پیا, اے وڈی گل دے دیتی. راول پنڈی خصوصی رپورٹر ممتاز رومانی مالج وا محقق صوفی شبیر حسین المعروف پیر پجر حسین کی ملکی اور عالمی الحاد پر پیشن گوئیاں ہر بحرف درست ثابت ہو چکی ہیں. صدر غلام اسحاق خان اندہ صدر نہیں بن سکیں گے, 18ویں ترمیم کا بوریا بسر گول کر دیا جائے گا, اندہ اسمبلی نہیں توڑی جائے گی. پاکستان کی ایک اہم شخصیت کا ہاں یہ جڑا دماغ مخلوج ہو جائے گا, اور پاکستان کی وزیر خارجہ مضبوط ہوگی, اور پاکستان کو عالمی سطح پر دہشت گرد قرار نہیں دیا جا سکے گا. تاہم اندہ اے بھی درست ہے, اے ذرا گل غور نہ سنو نا, عالمی سطح پر ہاں اے اندہ پاکستان نو دہشت گرد
ਕਰਾਰ ਨਹੀਂ ਦਿੱਤਾ ਜਾਏਗਾ। ਇਹ ਤਾਂ ਹੁਣ ਜਾ ਕੇ ਇਹਨਾਂ ਇੱਧਰ ਮੇਰੀ ਗੱਲ ਸੁਣੀ ਕਿਰਿਆ 2022 ਵਿੱਚ ਕਲੀਅਰ ਕੀਤਾ। ਇਹ ਮਾਸ਼ਾ ਅੱਲਾ ਇਹ 3 ਮਈ 1993 ਕਿੱਥੇ ਆ 1993 ਕਿੱਥੇ ਆ 3 ਮਈ 1993 ਕਿੱਥੇ ਔਰ 2022 ਕਿੱਥੇ ਬਾਈ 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 ਇੱਧਰ ਮੇਰੀ ਗੱਲ ਸੁਣੀ ਕਿ ਨਹੀਂ ਹੋ ਇਹ 7 ਸਾਲ ਹੋ ਆ 7 ਸਾਲ ਹੋ ਔਰ ਇਹ ਮੇਰੀ ਗੱਲ ਸੁਣੀ ਕਿ ਨਹੀਂ ਹੋ 22 ਸਾਲ ਏ ਇੱਧਰ ਮੇਰੀ ਗੱਲ ਸੁਣੀ ਕਿ ਨਹੀਂ ਹੋ ਇਹ 29-30 ਸਾਲ ਬਾਅਦ ਜਿਹੜੀ ਹੈ ਇੱਧਰ ਮੇਰੀ ਗੱਲ ਸੁਣੀ ਕਿ ਨਹੀਂ ਹੋ ਇਹ ਗੱਲ ਹਰਫ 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 ਬਰਫ ਇਹ ਦਰੁਸਤ ਦਿਖਾਈ ਦੇ ਰਹੀ ਦਰੁਸਤ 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 ਦਿਖਾਈ ਦੇ ਰਹੀ ਮਾਸ਼ਾ ਅੱਲਾ ਮਾਸ਼ਾ ਅੱਲਾ ਆ ਜਿਹੜੀ ਗੱਲ ਤੁਹਾਨੂੰ ਆਖਣਾ ਇਹ ਵੱਡੀ ਤੁਹਾਨੂੰ ਮਾਮਲਾਤ ਕਰ ਦਿੱਤੇ ਆ ਦਰੁਸਤ ਆ ਦਿਖਾਈ ਦੇ ਰਹੀ ਅਦਲੀਆ ਤਹਿਦੀਕ ਸਾਜ਼ ਫੈਸਲੇ ਕਰੇਗੀ ਸਦਰ ਗੁਲਾਮ ਸਾਹ ਖਾਨ ਇਹਦਾ ਸਦਰ ਨਹੀਂ ਬਣੇਗੇ 18ਵੀਂ ਤਰਮੀਮ ਕਾ ਬੋਰੀਆ ਬਿਸਰਾ ਗੋਲ ਕਰ ਦਿੱਤਾ ਜਾਏਗਾ ਇਹਦਾ ਅਸੈਂਬਲੀਆਂ ਨਹੀਂ ਟੁੱਟੇਗੀ ਨਗਰਾਨ ਵਜ਼ੀਰ ਆਜ਼ਮ ਖੁਦ ਬਖੁਦ ਆਪਣੇ ਅਹੁਦੇ ਸੇ ਅਲਾਦਾ ਹੋ ਜਾਏਗੇ ਇਹ ਵੀ ਠੀਕ ਹੋ ਗਈ ਪਾਕਿਸਤਾਨ ਕੀ ਏਕਮ ਸ਼ਖਸੀਅਤ ਕਾ ਦਿਮਾਗ ਮਖਲੂਜ ਹੋ ਜਾਏਗਾ ਪਾਕਿਸਤਾਨ ਕੀ ਖਾਰਜਾ ਪੋਲੀਸੀ ਆ ਔਰ ਪਾਕਿਸਤਾਨ ਆਲਮੀ ਸਦਾ ਪਰ ਦਹਿਸ਼ਤਗਰਦੀ ਦਹਿਸ਼ਤਗਰਦ ਨਕਰਾਰ ਨਹੀਂ ਦਿੱਤਾ ਜਾਏਗਾ ਤਾ ਹਮ ਇਹਦਾ 6 ਮਾਹ ਮੁਲਕੀ ਆ ਮੁਲਕ ਕੇ ਲੀਏ ਅੰਤਹਾਈ ਖਤਰਨਾਕ ਹੈ ਉਹਨੇ ਕਿਹਾ ਹੈ ਉਹਨੇ ਪੇਸ਼ਨਗੋਈ ਕੀ ਹੈ ਕਿ ਮੋਹਤਰਮਾ ਬੇਨਜ਼ੀਰ ਭੁੱਟੋ ਆ ਭੁੱਟੋ ਦੌੜ ਕੇ ਆ ਦੌੜ ਕੇ ਬਾਤ ਕਾਰਕੁਨ ਦੁਬਾਰਾ ਪੀਪਲ ਪਾਰਟੀ ਮੇ ਔਰ ਗੁਲਾਮ ਮੁਸਤਫਾ ਖਰ ਕੋ ਐਮ ਅਹੁਦੇ ਪਰ ਫੈਜ਼ ਕਰ ਦਿੱਤਾ ਜਾਏਗਾ ਆਜ਼ਾਦ ਕਸ਼ਮੀਰ ਕੀ ਹਕੂਮਤ ਕੋ ਖਤਮ ਕਰ ਦਿੱਤਾ ਜਾਏਗਾ 1993 ਮੇ ਆ ਜਨਰਲ ਰਿਟਾਇਰ ਮਿਰਜ਼ਾ ਅਸਲਮ ਬੇਗ ਆਰਦਿਲ ਅਜ਼ੀਜ਼ ਹੋ ਜਾਏਗੇ ਕਸ਼ਮੀਰ ਔਰ ਭਾਰਤ ਮੇ ਰਾਜਾ ਦੈਰ ਕੀ ਆ ਰਾਜਾ ਦੈਰ ਕੀ ਆ ਹਕੂਮਤ ਖਤਮ ਹੋ ਜਾਏਗੀ ਔਰ ਦਿੱਲੀ ਮੇ ਇਸਲਾਮ ਕਾ ਪਰਚਮ ਲਹਿਰਾਇਆ ਜਾਏਗਾ ਸਦਰ ਏ ਮੁਬਲਕ ਆ ਜ਼ੋਰਦਾਰ ਆ ਮਾਮਲਾਤ ਕਰੇਂਗੇ ਔਰ ਤਮਾਮ ਸਿਆਸੀ ਖਿਡਾਰੀਓ ਕੋ ਕਲੀਨ ਬੋਰਡ ਕਰ ਦੇਂਗੇ ਇਹਦਾ ਜੀ ਐਚ ਕੋ ਆ ਫੀਲਡਿੰਗ ਕਰੇਗਾ ਔਰ ਨਵਾਜ਼ ਸ਼ਰੀਫ ਕਾਲ ਦੇਂਗੇ ਔਰ ਹਕੂਮਤ ਕੇ ਲੀਏ ਪਰੇਸ਼ਾਨੀ ਕਾ ਬਾਇਸ ਬਣੇਗੇ ਪੰਜਾਬ ਔਰ ਸਿੰਧ ਕੇ ਹਾਲਾਤ ਖਰਾਬ ਹੋ ਜਾਏਗੇ ਰਵਾਂ ਸਾਲ ਭਾਰਤ ਕੇ ਲੀਏ ਭਾਰੀ ਹੋਗਾ ਔਰ ਜਹਾਂ ਜਮਹੂਰੀਅਤ ਖਤਮ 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 ਔਰ ਇਹ ਗੱਲ ਮੈਂ ਤੁਹਾਨੂੰ ਹੋਰ ਹੀ ਦੱਸ ਦੇਵਾਂ ਇਹ ਦਿਲ ਨਾਲ ਦਿਮਾਗ ਨਾਲ ਰੱਬ ਦੇ ਫਜ਼ਲ ਨਾਲ ਰੱਬ ਦੇ ਹੁਕਮ ਨਾਲ ਰੱਬ ਦੀ ਮਿਹਰਬਾਨੀ ਨਾਲ ਰੱਬ ਦੇ ਕਰਮ ਨਾਲ ਜਿਹੜੀ ਗੱਲ ਤੁਹਾਨੂੰ ਦੱਸਣਾ ਇਹ ਜਮਹੂਰੀਅਤ ਦਾ ਜਿਹੜਾ ਬੂਤੇਗਾ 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 ਇਸਦਾ ਪਿੱਛਾ ਛੱਡ ਦਿਓ ਛੱਡ ਦਿਓ ਜਿਹੜੀ ਗੱਲ ਮੈਂ ਆਖਣਾ ਪਿਆ ਇਸਦਾ ਪਿੱਛਾ ਛੱਡ ਦਿਓ ਇਹ ਜਮਹੂਰੀਅਤ ਦਾ ਜਿਹੜਾ ਤੁਹਾਨੂੰ ਲਬਾਦਾ ਉੜਾਇਆ ਦਾ ਇੱਧਰ ਮੇਰੀ ਗੱਲ ਸੁਣੀ ਕਿ ਨਹੀਂ ਇਹ ਨਾ ਰੱਬ ਦਾ ਫਰਮਾਨ ਹੈ ਨਾ ਨਬੀ ਦੇ ਆ ਨਬੀ ਦਾ ਫਰਮਾਨ ਹੈ ਨਾ ਸਰਕਾਰ ਗੌਂਸ ਪਾਕ ਦਾ ਫਰਮਾਨ ਹੈ ਨਾ ਇਕਰਾਨ ਨਾ ਫਰਮਾਨ ਹੈ ਇਹ ਅਗਰ ਫਰਮਾਨ ਹੈਗਾ ਅਮੈਰੀਕਾ ਦਾ ਇਹ ਇੱਧਰ ਮੇਰੀ ਗੱਲ ਸੁਣੀ ਕਿ ਨਹੀਂ ਫਰਾਂਸ ਨਾ ਔਰ ਬਰਤਾਨੀਆ ਦਾ ਔਰ ਇਸਰਾਈਲ ਨਾ ਔਰ ਇੰਡੀਆ ਦਾ ਔਰ ਇੱਧਰ ਮੇਰੀ ਗੱਲ ਸੁਣੀ ਕਿ ਨਹੀਂ ਔਰ ਵੀ 2-3 ਮੁਲਕ ਹੈਣ ਜਿਹਨਾਂ ਨੂੰ ਮੈਂ ਜਾਣਨਾ ਹੈ ਇਹ ਰੂਸ ਨਾ ਵੀ ਇਹ ਜਾਲ ਫਲਾਇਆ ਜਾਲ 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 ਇਹ ਜਾਲ ਫਲਾਇਆ ਦਾ ਇਹ ਜਿਹੜਾ ਜਮਹੂਰੀਅਤ ਦਾ ਬੂਤੇ ਇਸ ਪਿੱਛੇ ਲਾਈ ਰੱਖੋ ਟੁਰੀ ਜਾਓ ਲਾਈ ਰੱਖੋ ਟੁਰੀ ਜਾਓ ਇੱਧਰ ਮੇਰੀ ਗੱਲ ਸੁਣੀ ਕਿ ਨਹੀਂ ਇਹ ਇਨਸਾਨ ਨਹੀਂ ਇਹ ਜਾਨਵਰ ਹਨ ਇਹਨਾਂ ਨੂੰ ਆਂਕੀ ਜਾਓ ਆਂਕੀ ਜਾਓ ਆਂਕੀ ਜਾਓ ਔਰ ਚਲਾਈ ਜਾਓ ਜਿਹੜੀ ਗੱਲ ਤੁਹਾਨੂੰ ਆਖਣਾ ਇਹ ਵੱਡੀ ਤੁਹਾਨੂੰ ਗੱਲ ਦੇ ਦਿੱਤੀ ਇਹ ਜਮਹੂਰੀਅਤ ਦੇ ਬੁੱਤ ਨੂੰ ਪਾਸ਼ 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 ਕਰ ਦਿਓ ਇੱਧਰ ਮੇਰੀ ਗੱਲ ਸੁਣੀ ਕਿ ਨਹੀਂ ਹੈ ਔਰ ਇਸਲਾਮੀ ਸਦਾਰਤੀ ਨਿਜ਼ਾਮ ਦੀ ਇਹ ਜਿਹੜੀ ਰਾਹ ਅਵਾਰ ਹੋ ਚੁੱਕੀ ਅਵਾਰ ਹੋ ਚੁੱਕੀ ਇਨਸ਼ਾ ਅੱਲਾ ਪਾਕਿਸਤਾਨ ਵਿੱਚ ਇਸਲਾਮੀ ਸਦਾਰਤੀ ਨਿਜ਼ਾਮ ਆਵੇ ਹੀ ਆਵੇ
آوے ہی آوے، آوے ہی آوے، انشاءاللہ انشاءاللہ انشاءاللہ.